ਅੱਜ ਦੇ ਵਲੌਗ 'ਚ ਆਪਾਂ ਚੱਲਦੇ ਹਾਂ ਅੰਮ੍ਰਿਤਸਰ ਏਅਰਪੋਰਟ। ਆਪਣੀ ਗੱਡੀ ਤਿਆਰ ਹੈ ਤੁਹਾਡੇ ਸਾਹਮਣੇ। ਏਅਰਪੋਰਟ ਜਾਣ ਦਾ ਰੀਜ਼ਨ ਵੀ ਮੈਂ ਦੱਸਿਆ ਪਿਛਲੇ ਵੀਡੀਓ 'ਚ। ਡੈਡੀ ਛੁੱਟੀ ਆਉਂਦੇ ਆ, ਉਹਨਾਂ ਨੂੰ ਲੈ ਕੇ ਆਉਣਾ ਏਅਰਪੋਰਟ ਤੋਂ। ਅੱਧੇ ਰਾਹ 'ਚ ਤੇ ਮੈਨੂੰ ਰਿਕਾਰਡ ਕਰਨ ਦਾ ਚੇਤਾ ਭੁੱਲ ਗਿਆ, ਤਾਂ ਕਰਕੇ ਅੱਜ ਜਿੱਥੋਂ ਸਟਾਰਟ ਹੋਈ ਆ ਉੱਥੋਂ ਹੀ ਵੇਖੋ ਹਲੇ ਅੱਗੇ ਦੇ ਗੱਡੀ 'ਚ ਨਜ਼ਾਰੇ ਹੀ ਆ। ਬੱਸ ਦੇ ਨਜ਼ਾਰੇ ਵੇਖੋ। ਤੇ ਜਿਹੜਾ ਬੰਦਾ ਵੀ ਰੁਕਦਾ ਉਹ ਜਗ੍ਹਾ ਪਛਾਣੋ ਵੀ ਆ ਕਿਹੜੀ ਜਗ੍ਹਾ ਆ। ਕਮੈਂਟ 'ਚ ਦੱਸੋ ਕਿਹੜੀ ਜਗ੍ਹਾ ਹੈ। ਜਲਦੀ ਦੱਸ ਦਿਓ ਕਮੈਂਟ ਕਰਕੇ, ਤੇ ਅੱਗੇ ਬਸ ਵਿਊ ਇੰਜੋਏ ਕਰੋ। ਇੱਥੇ ਆਪਾਂ ਪਹੁੰਚ ਜਾਂਦੇ ਹਾਂ ਏਅਰਪੋਰਟ 'ਤੇ ਆਪਾਂ ਨੂੰ ਥੋੜ੍ਹਾ ਜਿਹਾ ਵੇਟ ਕਰਨਾ ਪੈ ਜਾਂਦਾ, ਕਿਉਂਕਿ ਆਪਾਂ ਘੰਟਾ ਪਹਿਲਾਂ ਹੀ ਪਹੁੰਚ ਗਏ ਹੁੰਦੇ ਹਾਂ ਡੈਡੀ ਦੀ ਫਲਾਈਟ ਤੋਂ। ਪਿਆ ਤੇ ਹਜੇ ਘੰਟਾ ਹੀ ਆਪਣੇ ਕੋਲ, ਪਰ ਬਾਹਰ ਏਅਰਪੋਰਟ ਦੇ ਇੰਨੀ ਘੁੰਮਣ ਦੀ ਜਗ੍ਹਾ ਨਹੀਂ ਹੈਗੀ, ਤਾਂ ਕਰਕੇ 5 ਮਿੰਟ ਇੱਦਾਂ ਹੀ ਟਹਿਲਦੇ ਰਹੇ। ਗੁਰਦੁਆਰਾ ਸਾਹਿਬ ਵੇਖਿਆ, ਸਾਹਮਣੇ ਤੁਹਾਨੂੰ ਨਿਸ਼ਾਨ ਸਾਹਿਬ ਦਿਖਣ ਡਿਆ ਹੋਣਾ ਗੁਰਦੁਆਰਾ ਸਾਹਿਬ ਦਾ। ਬਸ ਇੰਨਾ ਕੁ ਤੁਰਨ ਫਿਰਨ ਤੋਂ ਬਾਅਦ ਅਸੀਂ ਗੇਟ ਦੇ ਸਾਹਮਣੇ ਬਹਿ ਕੇ ਡੈਡੀ ਦੀ ਵੇਟ ਕਰਨ ਲੱਗ ਪਏ। ਕੁਝ ਕੁ ਟਾਈਮ ਵੇਟ ਕਰਨ ਤੋਂ ਬਾਅਦ ਫਾਦਰ ਸਾਹਿਬ ਆਪਣੇ ਐਂਟਰੀ ਮਾਰ ਦਿੰਦੇ ਆ ਅੰਮ੍ਰਿਤਸਰ ਏਅਰਪੋਰਟ 'ਤੇ। ਡੈਡੀ ਨੂੰ ਪਿਕ ਕਰਨ ਤੋਂ ਬਾਅਦ ਆਪਾਂ ਸਿੱਧਾ ਜਾਂਦੇ ਹਾਂ ਘਰੇ। ਉਹ ਜਾਣ ਵੇਲੇ ਤਾਂ ਮੈਂ ਕੁਝ ਵੀ ਰਿਕਾਰਡ ਨਹੀਂ ਕੀਤਾ, ਕਿਉਂਕਿ ਰਾਤ ਸੇਮ ਹੀ ਸੀ। ਤੇ ਘਰ ਜਾ ਕੇ ਜਿਹੜਾ ਮੇਨ ਸਮਾਨ ਨੂੰ ਹੱਥ ਪਾਇਆ ਉਹ ਅਸੀਂ ਆਪਣਾ ਲੈਪਟਾਪ ਨਾਲ ਇੱਕ ਫ੍ਰੀ ਦਾ ਮਾਊਸ ਆਇਆ ਸੀਗਾ। ਲੈਪਟਾਪ ਬੀਸਟ ਆ, ਪੂਰਾ ਠੀਕ ਠਾਕ ਰਿਕਾਰਡਿੰਗ ਵੀ ਨਾਲ ਗੇਮਿੰਗ ਦੀ ਵੀ। ਤੇ ਇਹਦੇ ਬਾਰੇ ਤੁਹਾਨੂੰ ਦੱਸਾਂਗੇ ਸੈਟਅਪ ਵਾਲੀ ਵੀਡੀਓ 'ਚ। ਅੱਜ ਦੇ ਵਲੌਗ ਦੀ ਵੱਧ ਤੋਂ ਇੰਨਾ ਹੀ। ਓਕੇ ਬਾਏ।